ਤੁਸੀਂ ਦਾਣੇ ਸਾਫ ਕਰਦੇ ਦੇਖੇ ਹੋਣਗੇ, ਸਿੱਕੇ ਛੱਡਣੇ ਨਹੀਂ ਦੇਖੇ ਹੋਣੇ। ਮੈਂ ਅਸਲਾਮ ਅਲੈਕੁਮ ਕੈਸੇ ਹੈਂ ਸਭ ਦੋਸਤ, ਤੁਸੀਂ ਵੇਖ ਰਹੇ ਹੋ ਮੇਰਾ ਯੂਟਿਊਬ ਚੈਨਲ ਆਪਣਾ ਪੰਜਾਬ, ਅਤੇ ਉਮੀਦ ਕਰਦਾ ਮੇਰਾ ਚੈਨਲ ਆਪਣਾ ਪੰਜਾਬ ਵੇਖਣ ਵਾਲੇ ਸਭ ਭਰਾ ਦੋਸਤ ਖੈਰ ਕਿਵੇਂ ਹੋਣ। ਅੱਜ ਮੇਰੇ ਨਾਲ ਬੈਠਣ ਐਸ ਜੇ ਹੇਅਰ ਸਟੂਡੀਓ ਦੇ ਮਾਲਕ ਯਾਨੀ ਉਸਤਾਦ ਵੈਦ ਸਾਹਿਬ, ਅਤੇ ਮੈਂ ਹੁਣੇ ਆ ਖਤ ਖੁਦ ਕਰਾਇਆ ਇਹਨਾਂ ਕੋਲੋਂ, ਅਤੇ ਮੈਂ ਆਖਿਆ ਇੱਥੇ ਅੱਜ ਵਲੋਗ ਸਟਾਰਟ ਕਰਦੇ ਹਾਂ, ਅਤੇ ਅੱਜ ਤੁਹਾਨੂੰ ਬੜੀ ਮਜ਼ੇਦਾਰ ਚੀਜ਼ ਦਿਖਾਉਣਾ ਕਿ ਮੈਂ ਦਾਣੇ ਕਣਕ ਦੇ ਸਾਫ਼ ਹੁੰਦੇ ਵੇਖੇ, ਬਾਜਰੇ ਦੇ ਆਉਂਦੇ ਵੇਖੇ, ਯਾਨੀ ਕਿ ਜਿਹੜੀ ਚੀਜ਼ ਹੈ ਛਾਣਨੀ ਛਣੀਂਦੀ ਵੇਖੀ ਹੈ, ਲੇਕਿਨ ਅੱਜ ਮੈਂ ਵੇਖੇ ਸਿੱਕੇ ਕਿਸ ਤਰ੍ਹਾਂ ਸਾਫ਼ ਹੋ ਰਹੇ ਜੀ। ਸਿੱਕੇ ਬੰਦਾ ਛਣ ਕੇ ਉਹਨਾਂ ਨੂੰ ਗਿਣਤੀ ਕਰ ਰਿਹਾ, ਮੈਂ ਬਹੁਤ ਹੈਰਾਨ ਕੁਣ ਵਾਕਿਆ ਵੇਖਿਆ, ਅਤੇ ਮੈਂ ਆਪਣੇ ਵੇਖੇ ਵੀ ਕਾਰਖਾਨੇ, ਉਹ ਤੁਹਾਨੂੰ ਵੀ ਦਿਖਾਉਂਦਾ ਦੋਸਤ ਵੇਖਣ ਵਾਲੇ ਦੋਸਤ, ਸਾਡੇ ਚੈਨਲ ਆਪਣਾ ਪੰਜਾਬ ਦੇ ਨੇ ਬੁਰਾ ਮਿਹਰਬਾਨੀ ਕਰਕੇ ਸਾਡੇ ਚੈਨਲ ਆਪਣਾ ਪੰਜਾਬ ਜ਼ਰੂਰ ਸਬਸਕ੍ਰਾਈਬ ਕਰ ਲਓ। ਆਓ ਵਲੌਗ ਦੀ ਤਰਫ ਚੱਲਦੇ ਹਾਂ, ਅਤੇ ਉਹ ਤੁਹਾਨੂੰ ਦਿਖਾਉਂਦੇ ਹਾਂ। ਮੈਂ ਆਪਣੇ ਕਾਰਖਾਨੇ ਬੈਠਾ ਇਸ ਟਾਈਮ, ਐਸੇ ਕਿਆਂ ਦਾ ਪਰ ਹੈ ਮਾਸ਼ਰਾ ਘੱਟੂ। ਮੈਂ ਬਿੱਲ ਜਮ੍ਹਾਂ ਕਰਾਉਣ ਲੱਗਾ, ਇਹ ਵੀ ਪਾਕਿਸਤਾਨੀ ਕਰੰਸੀ, ਇਸ ਤੋਂ ਇਨਕਾਰ ਕਰੋ ਤਾਂ ਇਸ 'ਤੇ ਹੁਣ ਅੱਜ ਕੱਲ੍ਹ ਕੇਸ ਵੀ ਬਣਦਾ ਹੈ, ਜੇ ਐਸੇ ਕੇ ਤੋਂ ਇਨਕਾਰ ਕਰਤਾ। ਇਹਨਾਂ ਤੋਲ ਕੇ ਲੈ ਜਾਣਾ ਹੈ, ਤੋਲ ਵੱਲ ਵਧਣ ਪਿਆ ਆਧਾਰ ਬੁਰਾ ਸਰ ਬਾਬਰ ਸਾਹਿਬ ਤੁਸੀਂ ਦਾਣੇ ਸਾਫ਼ ਕਰਦੇ ਦੇਖੇ ਹੋਣਗੇ, ਸਿੱਕੇ ਛੱਡਣੇ ਨਹੀਂ ਦੇਖੇ ਹੋਣੇ। ਮੈਂ ਕਿਹਾ ਚਲੋ ਆਪਣਾ ਪੰਜਾਬ ਅੱਛਾ, 2 ਰੁਪਏ ਉੱਪਰ ਰਹਿਣਗੇ, ਬਾਕੀ ਸਾਰੇ ਥੱਲੇ ਚੱਲ ਜਾਣਗੇ। 2 ਰੁਪਏ 5 ਰੁਪਏ 10 ਰੁਪਏ ਉੱਪਰ ਰਹਿਣਗੇ। ਦੂਸਰੀ ਜਾਲੀ ਜੋ ਨਾ, ਦੂਸਰੀ ਜਾਲੀ ਲਗਾ ਲੇਗੇ, ਉਸ ਮੇ 2 ਵਾਲੇ ਸਾਰੇ ਨਿਕਲ ਗਏ, ਫਿਰ 5 ਔਰ 10 ਵਾਲੇ ਲਗ ਜਾਣਗੇ। ਠੀਕ ਠੀਕ ਅਭੀ ਤੀਸਰੀ ਜਾਲੀ ਅਭੀ ਸਿੱਧੇ ਆਪਕੇ ਨੀਚੇ ਗਿਰ ਰਹੇ ਹੈ। ਨਹੀਂ ਕੋਈ ਨਹੀਂ, ਰੁਪਏ ਮੁਕੰਮਲ ਸਿੱਕਾ ਗਿਣਤੀ ਹੋਣਾ। ਮੈਂ ਤਾਂ ਜ਼ਿੰਦਗੀ ਫਸਟ ਟਾਈਮ ਦੇਖਿਆ, ਹਕੀਕਤ ਗੱਲ ਹੈ ਸੂਫੀ ਸਾਹਿਬ। ਚਲੋ ਤਾਰ ਤੁਹਾਡੀ ਉਤਾਰ ਦਿੰਦੇ ਹਾਂ ਸਰ, ਬਾਰਿਸ਼ ਹੈ ਮਾਸ਼ਾਅੱਲਾ, ਕੈਸੇ ਹਾਲਾਤ ਹੋਏ ਨੇ ਇੱਥੇ। ਨੈਕਸਟ ਟਾਈਮ ਖੜ੍ਹਾ ਗੁਰਦੁਆਰਾ ਜੀ, ਕਿਉਂਕਿ ਮੇਰੇ ਆਪਣੇ ਵੀ ਕੱਪੜੇ ਬਹੁਤ ਜ਼ਿਆਦਾ ਗਿੱਲੇ ਹੋਏ ਨੇ। ਕਰੋ ਸਾਹਿਬ ਦਿੱਤੇ ਸਾਰੇ ਗਿੱਲੇ ਹੋਏ, ਸਰਦਾ ਆਈ ਤਾਂ ਸਰਦੀ ਲੱਗ ਰਹੀ ਹੈ।
अंदर भाई बहना उनके बाहर है सर्दी। अस्सलामुअलैकुम एवरीवन, उम्मीद करता हूँ आपको अपना पंजाब का वीडियो चैनल पसंद आएगा। मैं उम्मीद करता हूँ हमारा ब्लॉग आपको अच्छा लगेगा और चैनल को सब्सक्राइब करें और शेयर करें। ओके, इंशाल्लाह मिलेंगे नेक्स्ट वीडियो नाल। ओके, अल्लाह निगेबान।